सत श्री अकाल डी फाइव चैनल पंजाबी देख रहे सारे दर्शकों का मैं धर्मिंदर संधू स्वागत करदा। कल चंडीगढ़ की यूनीवर्सिटी के हंगामा देखने को मिलिया, जिस तो बाद दे विच पुलिस प्रशासन ने भी पूरी सख्ती कर दी, जांच शुरू कर दी। इस मामले दे विच तीन गिरफ्तारियां हुई ने, एक लड़की नूं गिरफ़्तार किया गया, दो नौजवान भी गिरफ़्तार किए गए हैं जिन्हों तो पूछगिछ की जाएगी। तो यूनीवर्सिटी प्रशासन वालों सारिया अफवाहों का खंडन किया गया। उन्होंने कहा कि सारिया अफवाहों फैलिया ने, किसी तरह की किसी ने भी खुदकुशी करने की कोशिश नहीं की। तो जिहड़ियां वीडियोज़ ने वो भी इस हद तक वायरल नहीं हुई जितना दुनिया को दसिया गया, लोगों को दसिया गया। तो इस मामले के हिमाचल पुलिस का पक्ष भी आ चुका है कि एक नौजवान को गिरफ़्तार किया गया है। तो यूनीवर्सिटी को दो दिन वास्ते ऑफिशियल तौर के उत्ते बंद कर दिया गया। हालांकि भी खबर ने कि यूनीवर्सिटी हफ्ते वास्ते बंद की गई है, पर जी ऑफिशियल लैटर वो मुताबक दो दिन वास्ते यूनीवर्सिटी बंद किया गया। नॉन टीचिंग उत्थे काम ने जोड़े वो बंद रहेंगे। तो दस दिए कि इस मामले के जो हिमाचल पुलिस ने अपना पक्ष रखा है वो भी सुनो। एमएमएस का जो चंडीगढ़ यूनिवर्सिटी में जो चल रहा है मामला, उसमें जो डायरेक्शन थी कि एक सनी महतो है जो रोडू कराने वाला है, उसको डिटेन कर रहे हैं। तो उसको डिटेन किया था और ये पंजाब पुलिस वाले इसको इन्वेस्टिगेशन में ले गए हैं यहाँ से। जी सर, रोडू में जांच हुई है, पंजाब पुलिस यहाँ पहुंची है, क्या रोडू की जांच में निकल कर आया है? रोडू की में कोई जांच नहीं हो रही है, तो पंजाब पुलिस का मामला है, वही जांच कर रहे हैं। इस मामले के यूनिवर्सिटी प्रशासन ने भी अपना पक्ष रखा है कि सारिया अफवाहं फैलाई जा रही ने। इट्स वेरी डिस्टर्बिंग दैट ऑन सोशल मीडिया सम काइंड ऑफ र्यूमर्स हैव बीन स्प्रेड एंड दे आर द र्यूमर्स, सम ऑफ द वेरी सीरियस र्यूमर इज दैट 7 स्टूडेंट्स ऑफ चंडीगढ़ यूनिवर्सिटी हैव कमिटेड सुइसाइड। आई विश टू क्लैरिफाई दैट देर इज नो सच अटेम्प्ट बाई एनी स्टूडेंट एंड आई विश टू फर्दर एड that there is no student at the moment under treatment for any such attempt or for any such reason. Also there has been a rumor and some kind of fake news that some MMS had been made about 60 girls, but I want to clarify that the accused mobile has been captured, it has been investigated. The preliminary investigation by the Chandigarh University team has found that there is no video or photograph of any other girl except the accused herself. She took her own photographs and videos, made her videos, and she shared with some of her friend or boyfriend. Otherwise, there is no such thing. So, all these rumors are baseless. ਤੇ ਸਬੰਧੀ ਸਾਡੇ ਸਹਿਯੋਗੀ ਬਿੰਦੂ ਸਿੰਘ ਨੇ ਵੀ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਬਿੰਦੂ ਸਿੰਘ ਜੀ, ਯੂਨੀਵਰਸਿਟੀ ਦਾ ਜੋ ਹੰਗਾਮਾ ਹੋਇਆ, ਜੋ ਮਾਮਲਾ ਹੋਇਆ, ਉਹਦੇ ਵਿੱਚ ਹੁਣ ਤੱਕ ਦੀ ਕੀ ਅਪਡੇਟ ਹੈ ਜੀ? ਧਰਮਿੰਦਰ ਜੀ, ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਕਿ ਕੱਲ ਜਿਹੜਾ ਸੀਗਾ ਥੋੜਾ ਜਿਹਾ ਸਵੇਰੇ ਵੀ ਸੀਗਾ, ਕਾਫੀ ਮਾਮਲਾ ਦੁਵਿਧਾ ਵਾਲਾ ਹੀ ਸੀਗਾ, ਪਰਸੋਂ ਰਾਤ ਤੱਕ ਮਾਮਲਾ ਬਹੁਤ ਭਖਿਆ ਹੋਇਆ ਸੀ, ਕੱਲ ਸਵੇਰੇ ਵੀ ਇਹ ਕਾਫੀ ਹੰਗਾਮਾ ਹੋਇਆ। ਪਰ ਕੱਲ 4 ਵਜੇ ਧਰਨਾ ਜਿਹੜਾ ਦਿੱਤਾ ਹੋਇਆ ਸੀਗਾ, ਉਹਨਾਂ ਨੇ ਕਾਲ ਦਿੱਤੀ ਸੀ ਵਿਦਿਆਰਥੀਆਂ ਨੇ, ਕੱਲ ਵਾਸਤੇ ਕਾਲ ਵਾਸਤੇ ਦਿੱਤੀ ਸੀ ਉਹਨਾਂ ਨੇ, ਧਰਨਾ ਦੇਵਾਂਗੇ, ਤੇ ਉਹਨਾਂ ਨੇ ਧਰਨਾ ਦਿੱਤਾ। ਇਕੱਠੇ ਹੋਏ, ਕਾਫੀ ਹੰਗਾਮਾ ਹੋਇਆ, ਉਹਦੇ ਵਿੱਚ ਕੁਛ ਅੰਡਰਸਟੈਂਡਿੰਗ ਮਿਸਅੰਡਰਸਟੈਂਡਿੰਗ ਸਾਰੀਆਂ ਚੱਲਦੀਆਂ ਰਹੀਆਂ, ਕਿਉਂਕਿ ਵਿਦਿਆਰਥੀਆਂ ਨੂੰ ਐਵੇਂ ਲੱਗ ਰਿਹਾ ਸੀ ਕਿ ਪ੍ਰਸ਼ਾਸਨ ਉਹਨਾਂ ਨੂੰ ਬਾਹਰ ਨਹੀਂ ਜਾਣ ਦੇ ਰਿਹਾ। ਇਹਦੀਆਂ ਖਬਰਾਂ ਵੀ ਆਈਆਂ ਸੀਗੀਆਂ ਕਿ ਹੌਸਟਲਾਂ ਦੇ ਵਿੱਚ ਤਾਲਾ ਬੰਦ ਕਰ ਦਿੱਤਾ ਗਿਆ ਸੀਗਾ, ਪਰ ਉਹ ਡਿਸਿਪਲਿਨ ਦਾ ਵੀ ਇੱਕ ਡੈਫੀਨੇਟਲੀ ਇੱਕ ਕਾਲ ਹੋ ਸਕਦੀ ਹੈ, ਕਿਉਂਕਿ ਲੜਕੀਆਂ ਦਾ ਮਾਮਲਾ ਸੀਗਾ, ਪਹਿਲੇ ਤੋਂ ਹੀ ਕਾਫੀ ਸੈਂਸਿਟਿਵ ਹੋਇਆ ਹੋਇਆ ਸੀ। ਤਾਂ ਜਿਹੜੇ ਕੁੜੀਆਂ ਵਾਲੇ ਹੋਸਟਲ ਸੀਗੇ, ਉਹਨਾਂ ਦੇ ਵਿੱਚ ਜਿਹੜੀਆਂ ਵਿਦਿਆਰਥਣਾਂ ਸੀ, ਉਹਨਾਂ ਨੂੰ ਇੱਕ ਤਰ੍ਹਾਂ ਦਾ ਕੰਟੇਨ ਕਰਨ ਦੀ ਵੀ ਗੱਲ ਸੀਗੀ, ਉਹ ਵੀ ਗੱਲ ਸੀਗੀ। ਪਰ ਵਿਦਿਆਰਥੀਆਂ ਦਾ ਡੈਫੀਨੇਟਲੀ, ਕਿਉਂਕਿ ਉਹ ਥੋੜੇ ਜਿਹੇ ਰੋਸ ਵਿੱਚ ਸੀਗੇ, ਤੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਸਾਨੂੰ ਅੰਦਰ ਬੰਦ ਕੀਤਾ ਜਾ ਰਿਹਾ ਹੈ। ਪਰ ਉਸ ਦੇ ਬਾਅਦ ਹੀ ਇੱਕ ਹੋਰ ਖਬਰ ਆਉਂਦੀ ਹੈ ਕਿ ਉੱਥੋਂ ਦਾ ਵਾਈਫਾਈ ਕਨੈਕਸ਼ਨ ਵੀ ਕੱਟ ਦਿੱਤਾ ਗਿਆ, ਜਿਸ ਦੇ ਨਾਲ ਥੋੜੀ ਜਿਹੀ ਉੱਥੇ ਵਿਦਿਆਰਥੀਆਂ ਦੇ ਵਿੱਚ ਫਿਰ ਥੋੜਾ ਜਿਹਾ ਰੋਹ ਇੱਕ ਤਰੀਕੇ ਦਾ ਬਣਿਆ। ਪਰ ਫਿਰ ਹੌਲੀ ਹੌਲੀ ਕਰਕੇ ਪੁਲਿਸ ਫੋਰਸ ਉੱਥੇ ਹੋਰ ਆ ਗਈ, ਹੋਰ ਸਾਰਾ ਕੁਝ ਹੋ ਗਿਆ, ਤਾਂ ਥੋੜੀ ਜਿਹੀ ਉੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਲਗਾਤਾਰ ਜਿਹੜੇ ਐਡਮਿਨਿਸਟ੍ਰੇਸ਼ਨ ਸੀਗੇ, ਪੁਲਿਸ ਅਫਸਰ ਸੀਗੇ, ਉਹ ਲਗਾਤਾਰ ਉੱਥੇ ਆਪਣਾ ਬਣਾਇਆ ਹੋਇਆ, ਤੇ ਉਹਨਾਂ ਨੇ ਰਾਬਤਾ ਬਣਾਇਆ ਹੋਇਆ ਸੀ। ਉਹਦੇ ਵਿੱਚ ਤੁਸੀਂ ਦੇਖ ਲਓ ਕਿ ਪ੍ਰੋ ਚਾਂਸਲਰ ਜਿਹੜੇ ਨੇ ਮਿਸਟਰ ਗਾਵਾ, ਉਹਨਾਂ ਦਾ ਵੀ ਬਿਆਨ ਆਇਆ ਸੀਗਾ ਆਪਣੇ ਤਰੀਕੇ ਦਾ, ਜਿਹੜਾ ਕਿ ਨਸ਼ਰ ਵੀ ਹੋਇਆ ਮੀਡੀਆ ਦੇ ਵਿੱਚ, ਵੀਡੀਓਜ਼ ਦੇ ਰਾਹੀਂ ਵੀ ਹੋਇਆ, ਤੇ ਉਹ ਦੂਸਰੇ ਪ੍ਰਿੰਟ ਵਿੱਚ ਵੀ ਨਸ਼ਰ ਹੋਇਆ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਈ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਜਿਹਦੇ ਵਿੱਚ ਖਾਸ ਕਰਕੇ ਗੱਲ ਕਰੀਏ ਤੇ ਸੁਸਾਈਡ ਦੀ ਜਿਹੜੀ ਗੱਲ ਹੋ ਰਹੀ ਸੀਗੀ, ਉਹ ਐਸਾ ਕੁਝ ਵੀ ਨਹੀਂ ਹੈਗਾ, ਕਿਸੇ ਕੁੜੀ ਨੇ ਸੁਸਾਈਡ ਨਹੀਂ ਕੀਤਾ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ, ਇਹਨਾਂ ਸਾਰੀਆਂ ਗੱਲਾਂ ਦੇ ਬਾਅਦ
शाम तक थोड़ा जिहा क्योंकि पुलिस फोर्स आ गई, बार बार गलबात विद्यार्थियों नाल चलती रही, सब कुछ होंदा रहा। तो उसके बाद कंट्रोल रात नू जाके 1:30 बजे वैसे कंट्रोल होया, क्योंकि बच्चे जिहड़े धरने ते बैठे हुए सीगे वो एक ही गल बार बार कह रहे सीगे कि वी वॉन्ट जस्टिस। पर उसके नाल ही जिहड़ी पैरेलल जिहड़ी एडमिनिस्ट्रेशन पुलिस एडमिनिस्ट्रेशन या जो भी अपनी कार्रवाई कर रही थी उसके विच अहम गल ए हुई कि एक FIR जिहड़ी दर्ज की गई सवेरे ही कर लीती गई सी, पर क्योंकि कॉपी बाद विच आई थी सवेरे 7:00 समथिंग मिनट ते वो FIR दर्ज कर लीती गई सी। उसके विच उही लड़की जिहड़ा सीगी उस जिहड़ी की एक्यूज हैगी है इहदे विच जिहनूं गिरफ्तार किया गया उस कुड़ी नूं ही इस दे विच जिहड़ा है एक्यूज बनाया गया सी, उहदे खिलाफ FIR IT एक्ट दे अंडर इत्थे FIR दर्ज होई सीगी। उसके बाद जे असीं गल करिए तां मुंडे दी भाल जिहदी मुंडे दी गल हो रही सीगी जिहनूं सारे मैसेजेस या वीडियो बना के भेजिया जा रहियां ने या जो भी हैगा उह जिहड़ा उह कार्रवाई शुरू की गई ते सिमले तों जिहड़ा हैगा उह मुंडा जिहड़ा उह फड़ लिता गया। उसके नाल नाल फिर बाद जानकारी ये भी मिली है कि एक होर दा दोस्त वो भी फड़िया गया, तो टोटल हजे तक 3 लोग फड़े गए हैं। कल जिहड़ी जानकारी आ रही थी शराब तक वो आ रही थी कि उस मुंडे नूं भी इत्थे लेके आया जा रहा है। और अज बड़ी मतलब कि अंडरस्टैंडिंग वाली अपने आप ही गल है कि नॉर्मल जी गल है कि उन्होंने जी इत्थे लेके आया जाएगा तो उसके बाद अदालत दे विच इत्थे पेश किया जाएगा, क्योंकि बेसिकली जिहड़ा केस हैगा वो चंडीगढ़ यूनिवर्सिटी ਦਾ ਬਣਦਾ ਤੇ ਉਥੋਂ ਇੱਕ ਹਿਮਾਚਲ ਤੋਂ ਜਿਹੜਾ ਕਿ ਉਥੋਂ ਉਹਨੂੰ ਸਿਮਲੇ ਤੋਂ ਵੀ ਉਥੋਂ ਵੀ ਇੱਕ ਥਾਣੇ ਤੋਂ ਵੀ ਸਾਡੇ ਕੋਲ ਵਾਈਟ ਆਈ ਹੈ। ਉਹਦੇ ਵਿੱਚ ਵੀ ਇਹੀ ਗੱਲ ਮੀਡੀਆ ਦੇ ਵਿੱਚ ਵੀ ਆਈ ਹੈ, ਤੁਸੀਂ ਦੇਖ ਸਕਦੇ ਹੋ ਕਿ ਉਹਦੇ ਵਿੱਚ ਜਿਹੜੇ ਥਾਣੇ ਦੇ ਪ੍ਰਭਾਰੀ ਨੇ ਜਾਂ ਉੱਥੋਂ ਦੇ ਜਿਹੜੇ ਮੁਲਾਜ਼ਮ ਨੇ ਪੁਲਿਸ ਨੂੰ ਦੱਸ ਰਹੇ ਨੇ ਕਿ ਸਾਨੂੰ ਆਰਡਰ ਆਇਆ ਸੀ, ਡਾਇਰੈਕਸ਼ਨ ਆਈਆਂ ਸੀਗੀਆਂ ਕਿ ਉਸ ਮੁੰਡੇ ਨੂੰ ਉੱਥੇ ਹੀ ਡਿਟੇਨ ਕੀਤਾ ਜਾਵੇ। ਉਹਨਾਂ ਨੇ ਉੱਥੇ ਡਿਟੇਨ ਕਰ ਲਿਆ। ਉਹਦੇ ਬਾਅਦ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਡਿਟੇਨ ਕਰਨ ਦੇ ਬਾਅਦ ਕੀ ਕਾਰਵਾਈ ਕੀਤੀ, ਜਾਂਚ ਪੜਤਾਲ ਕੀ ਕੀਤੀ, ਕੀ ਨਿਕਲਿਆ, ਤੇ ਉਹਨਾਂ ਨੇ ਕਿਹਾ ਕਿ ਸਾਡੀ ਜੁਰਿਸਡਿਕਸ਼ਨ ਦਾ ਮਾਮਲਾ ਨਹੀਂ ਹੈਗਾ, ਪੰਜਾਬ ਪੁਲਿਸ ਦੇ ਵੱਲੋਂ ਜਾਂ ਪੰਜਾਬ ਦਾ ਮਾਮਲਾ ਹੈ। ਉਹਨਾਂ ਦੀ ਸਿਰਫ ਇੰਨੀ ਡਾਇਰੈਕਸ਼ਨ ਸੀਗੀ ਕਿ ਮੁੰਡੇ ਨੂੰ ਉੱਥੇ ਡਿਟੇਨ ਕਰ ਲਿੱਤਾ ਜਾਵੇ, ਤੇ ਅਸੀਂ ਡਿਟੇਨ ਕਰ ਲਿਆ ਸੀ ਤੇ ਹੁਣ ਪੰਜਾਬ ਪੁਲਿਸ ਆ ਕੇ ਮੁੰਡੇ ਨੂੰ ਇੱਥੋਂ ਲੈ ਗਈ ਹੈ, ਕਿਉਂਕਿ ਮਾਮਲਾ ਪੰਜਾਬ ਦਾ, ਪੰਜਾਬ ਦੀ ਯੂਨੀਵਰਸਿਟੀ ਉੱਥੇ ਦਾ ਬਣਦਾ, ਤਾਂ ਉਹੀ ਜਾਂਚ ਪੜਤਾਲ ਕਰ ਰਹੀ ਹੈ, ਉਹੀ ਜਾਂਚ ਪੜਤਾਲ ਕਰਨ। ਬਿੰਦੂ ਸਿੰਘ ਜੀ, ਸਾਰੀ ਜਾਣਕਾਰੀ ਹਜੇ ਤੱਕ ਜਿਹੜੀ ਬੇਸਿਕਲੀ ਚੱਲ ਰਹੀ ਹੈ ਜੀ। ਬਿੰਦੂ ਸਿੰਘ ਜੀ, ਇਹਦੇ ਵਿੱਚ ਯੂਨੀਵਰਸਿਟੀ ਪ੍ਰਸ਼ਾਸਨ ਦੀ ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜਾ ਸਰਕੂਲਰ ਆ ਉਹ 2 ਦਿਨ ਦਾ ਜਾਰੀ ਹੋਇਆ ਹੈ ਕਿ 2 ਦਿਨ ਵਾਸਤੇ ਯੂਨੀਵਰਸਿਟੀ ਬੰਦ ਕੀਤੀ ਗਈ ਹੈ, ਪਰ ਕੁਛ ਥਾਵਾਂ ਦੇ ਉੱਤੇ ਇਹ ਵੀ ਚੱਲ ਰਿਹਾ ਹੈ ਕਿ ਹਫ਼ਤੇ ਵਾਸਤੇ ਯੂਨੀਵਰਸਿਟੀ ਬੰਦ ਕਰ ਦਿੱਤੀ ਗਈ ਹੈ। ਧਰਮਿੰਦਰ ਜੀ, ਇਹਦੇ ਵਿੱਚ ਮੀਡੀਆ ਦੇ ਵਿੱਚ ਇਸ ਪਰਟੀਕੁਲਰ ਜੇ ਐਪੀਸੋਡ ਦੀ ਆਪਾਂ ਗੱਲ ਕਰੀਏ ਤਾਂ ਸਾਰੀਆਂ ਹੀ ਗੱਲਾਂ ਜਿਹੜੀਆਂ ਕਾਫੀ ਕਈ ਵਾਰੀ ਡਿਲੇ ਹੋ ਕੇ ਆਈਆਂ ਨੇ, ਕਨਫਿਊਜ਼ਨ ਹੋ ਕੇ ਆਈਆਂ ਨੇ ਜਾਂ ਕਈ ਘੱਟ ਵੱਧ ਕਰਕੇ ਆਈਆਂ ਨੇ, ਕਿਉਂਕਿ ਮਾਮਲਾ ਬੜਾ ਸੈਂਸਿਟਿਵ ਸੀਗਾ, ਇੱਕਦਮ ਬਾਹਰ ਆਉਂਦਾ ਤੇ ਉਹਦੇ ਵਿੱਚ ਕਾਫੀ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਉਥਲ ਪੁਥਲ ਮੱਚਦੀ ਰਹੀ ਹੈ। ਔਰ ਡੈਫੀਨੇਟਲੀ ਪ੍ਰਸ਼ਾਸਨ ਵੱਲੋਂ ਕਈ ਤੇ ਇਵਨ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ DC ਹੋ ਗਏ, ਚਾਹੇ ਤੁਸੀਂ SSP ਮੋਹਾਲੀ ਦੀ ਗੱਲ ਕਰ ਲਓ, ਉਹਨਾਂ ਵੱਲੋਂ ਵਾਰ ਵਾਰ ਇਹੀ ਕਿਹਾ ਜਾਂਦਾ ਰਿਹਾ ਹੈ ਕਿ ਆਫਿਸ਼ੀਅਲ ਸਟੇਟਮੈਂਟਸ ਉਹਨਾਂ ਦੇ ਜਾਰੀ ਹੋਈਆਂ ਨੇ, ਉਹਨਾਂ ਨੇ ਬਿਆਨ ਦਿੱਤੇ ਨੇ, ਆਪਣੇ ਸਟੇਟਮੈਂਟ ਦਿੱਤੀਆਂ ਨੇ ਜਾਂ ਪ੍ਰੈਸ ਕਾਨਫਰੰਸ ਰਾਹੀਂ ਗੱਲ ਕੀਤੀ ਨੇ ਕਿ ਕਨਫਿਊਜ਼ਨ ਤੇ ਜਿਹੜੀਆਂ ਰਿਊਮਰ ਅਫਵਾਹਾਂ ਜਿਹੜੀਆਂ ਨੇ ਉਸ 'ਤੇ ਜ਼ਿਆਦਾ ਧਿਆਨ ਨਾ ਦਿੱਤਾ। ਉਸੇ ਕੜੀ ਦੇ ਵਿੱਚ ਇਹ ਕਾਫੀ 2 ਜਾਂ 3 ਤਰੀਕੇ ਦੀਆਂ ਜਿਹੜੀਆਂ ਨੇ ਗੱਲਾਂ ਆ ਰਹੀਆਂ ਨੇ, ਪਰ ਅਸੀਂ ਯੂਨੀਵਰਸਿਟੀ ਦੇ PRO ਜਿਹੜੇ ਪਬਲਿਕ ਰਿਲੇਸ਼ਨ ਆਫਿਸਰ ਨੇ ਉਹਨਾਂ ਨਾਲ ਹੁਣੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿਰਫ ਆਫਿਸ਼ੀਅਲ ਅਨਾਊਂਸਮੈਂਟ 2 ਦਿਨ ਦੀ ਹੈਗੀ, ਅੱਜ ਦੀ ਤੇ ਕੱਲ ਦੀ, ਉਹਨਾਂ ਦੇ ਵੀ 2 ਦਿਨ ਦੀ ਜਿਹੜੀ ਅਨਾਊਂਸਮੈਂਟ ਹੈਗੀ ਹੈ 2 ਦਿਨ ਲਈ ਆਫਿਸ਼ੀਅਲੀ ਛੁੱਟੀ ਯੂਨੀਵਰਸਿਟੀ 'ਚ ਕੀਤੀ ਗਈ ਹੈ ਤੇ ਉਹਨਾਂ ਨੇ ਨਾਲੇ ਵੀ ਕਿਹਾ ਵੀ ਅੱਜ ਜਿਹੜੇ ਨੇ ਹੌਲੀ ਹੌਲੀ ਤੁਹਾਨੂੰ ਫੋਨ ਵੀ ਆ ਰਹੇ ਨੇ ਤੇ ਬਾਕੀ ਵੀ ਨੇ ਤੇ ਮਾਂ ਬਾਪ ਜਿਹੜੇ ਨੇ ਕਨੈਕਟ ਕਰ ਰਹੇ ਨੇ ਯੂਨੀਵਰਸਿਟੀ ਦੇ ਨਾਲ ਤੇ ਆਪਣੇ ਬੱਚੇ ਉਹਨਾਂ ਦੇ 2 ਦਿਨ ਵੀ ਤਾਂ ਜਾਣਗੇ ਹੁਣ। ਹਾਂ, ਇਹ ਜ਼ਰੂਰ ਹੋ ਸਕਦਾ ਕਿ ਅਗਲੇ ਦਿਨਾਂ ਦੇ ਵਿੱਚ ਇਹ ਥੋੜਾ ਐਕਸਟੈਂਡ ਛੁੱਟੀ ਜ਼ਰੂਰ ਕੀਤੀ ਜਾ ਸਕਦੀ ਹੈ ਜੀ। ਜੀ, ਮਿਹਰਬਾਨੀ ਬਿੰਦੂ ਸਿੰਘ ਜੀ, ਕੋਈ ਹੋਰ ਅਪਡੇਟ ਹੋਵੇਗੀ ਤਾਂ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਮਿਹਰਬਾਨੀ ਤੁਹਾਡੀ ਜੀ, ਧੰਨਵਾਦ। ਫਿਲਹਾਲ ਵਿਦਿਆਰਥੀਆਂ ਨੇ ਧਰਨਾ ਸਮਾਪਤ ਕਰ ਦਿੱਤਾ ਹੈ ਤੇ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਵਿਦਿਆਰਥੀਆਂ ਦੀਆਂ ਮੰਗਾਂ ਮੰਨਣ ਦਾ ਭਰੋਸਾ ਵੀ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਅੱਗੇ ਜਾ ਕੇ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਯੂਨੀਵਰਸਿਟੀ ਦਾ ਮਾਮਲਾ ਕੀ ਮੋੜ ਲੈਂਦਾ ਹੈ। ਕੈਮਰਾਮੈਨ ਗੁਰਪ੍ਰੀਤ ਸਬਰਵਾਲ ਦੇ ਨਾਲ ਮੈਂ ਧਰਮਿੰਦਰ ਸੰਧੂ, ਜੁੜੇ ਰਹੋ D5 ਚੈਨਲ ਪੰਜਾਬੀ ਦੇ ਨਾਲ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com D5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।